गुरु प्यारे हो, सिख इतिहास दे विच कंवर नौ निहाल सिंह दा ब्याह इतिहास दे विच सब तो महंगा अते अदुत्ती मन्या जांदा। सो 23 फगन 1894 बिक्रमी नूं इह ब्याह होया। सो इस ब्याह दे विच की कुछ होया इस वीडियो दे विच आपां सारा कुछ दसांगे तुहानूं। सो बने रहना वीडियो तो शुरू तो लैके अंत तक, ते वीडियो नूं शेयर ते लाइक करना ना भुलना। 23 फगन 1894 बिक्रमी नूं इह ब्याह हुंदा। इस समय शेरे पंजाब ने दूर दूर के राजे महाराजियां तो छुट गवर्नर जनरल हिंद अते होर कई मित्रां नूं सदे कले। गवर्नर जनरल वलों सर हैनरी फेन कमांडर इन चीफ सने लेडी फेन अते स्टाफ आया सारा ब्याह च। पतवंते प्रौहणियां दे विच महाराजा पटियाला नाभा जींद फरीदकोट नवाब मलेरकोटला राजा कपूरथला कलसिया नारायणगढ़ सिंहगढ़ मंडी अते सकेत आदि अपने अंग रखक फौजां दे समेत श्री अमृतसर पहुंचे। इस तरह ब्याह तो कुछ दिन पहले ही 5 लाख तो वध इकट्ठ हो गया। इत्थे इन्हां दी बड़े माण ते बड़ियाई दे नाल आओ भगत की गई अते हर एक राजे अते महाराजियां लई वक्खो वक्ख निवास अस्थान सन जो बड़िया सजावटां दे नाल सजाए गए सन। इत्थों तक के हर एक जांझी दे बिस्तरे दे विच 30 तरह दे कपड़े मौजूद सन जिन्हां उपर बड़ा कोमल पशमीने दा काम कीता होया सी। हुण जद दोहां धिरां वल्लों भारी शान दे नाल श्री अमृतसर साहिब तों अटारी जाण लई चढ़ाई कीती, इस समय सारे पतवंते प्रौहणे सजीले हाथियां दे उपर सवार हो गए। पहले यह सारा जलूस शहर दे विचों दी हुंदा होया श्री दरबार साहब पहुंचया, जिथे महाराजा रणजीत सिंह दे नाल अपने साहबजादियां दे इस कार्ज की निर्विघनता लई अरदासा सोधिया गया अते हजारां बुतकियां श्री ग्रंथ साहब जी की भेटा कीतियां। इस तो पिछों श्री अकाल तख्त साहब ते अरदास होई, फिर 225 रुपये हर एक गुरद्वारे की भेटा कीते अते 5000 रुपया अकाली जथे दे प्रशादे लई दिता गया। इस तो उपरंत महाराजा साहब ने अपने सारे अंग्रेज अते देसी पतवंते प्रौहणियां दे हाथियां दे उपर 2000 रुपये दियां मूँह खोलियां थैलियां रखवा दित्तियां तां जो इन्हां नूं राह दे विच जिथे भी मंगते नजरी पैण खुले दिल नाल उन्हां नूं इह रुपया वंडिया जावे। इस समय दी शब अते सज धज दी कोई हद नहीं सी। कहिंदे किला गोबिंदगढ़ तो लैके दूर तक आदमी ही आदमी नज़र आउंदे सन। इस समय खालसा राज दे इक घाइए तो लैके जरनैल तक ने सजीले अते छबीले वस्त्र पहने हुए सन। सानू एक बिरद बजुर्ग दे कहने दर्शन होए जिन्हें यह ब्याह अपने अखी देखिया सी। जदों वो इस ब्याह की विथिया सुणाउंदा सी तां उस अदुत्ती शब नू चेते करके वह झूमदा सी। बाबा प्रेम सिंह होती मरदान दसदे आ उन्हां नू वह मिलिया सी ते अखां तो जोश दे हंझू भी वह कहिंदे घेरदा सी ते नाल ही दसदा सी कि उस समय यह जापदा सी कि पंजाब का कोई दुख भुख का ना भी नहीं सी जानदा। शाही प्रौहणियां दी तां कोई गिणती ही नहीं सी पर दर्शक देश की हर एक नुक्कर तो दर्शन मेले लई कई लख की गिणती दे विच आए हुए सन। मैक ग्रेगर लिखता कि जिहड़ा रस्ता हाथियों की सवारी लंघन लई नियत किया गया सी उहदे दोहां पासियां वल कोहां तक दर्शक खलोते सन। हाथियों विचों ये पतवंते जांझी खुले दिल नाल उन्हां ते रुपए अते बुतकियां दा मीह वसाई जांदे सन। शेरे पंजाब अते सर हैनरी फेन महाराजे दे प्रसिद्ध हाथी इंद्र गज दी अमारी दे विच बैठे सन। उदार चित महाराजा दोहां हत्थां नाल थैलियां विचों मोहरां उड़ाई जांदा सी। अटारी पहुंचण तक सारे रस्ते यही हाल रहा, मतलब कि इत्थों तक लखां रुपये बंड दिते गए। मीह वरदा ही गया कहिंदे पैसियां दा ते मोहरां दा। हुण ये जलूस इस तरह भारी ठाठ बाठ दे नाल अटारी पहुंचिया। सारे प्रौहणे आपो अपनियां सवारियां तो उतरे अते इत्थों तक सुंदर फर्श पर जो बहुमुली मखमल नाल सजाया गया सी कुछ कदम अगे वधे। इत्थे बुढ़े पर नौजवानों तो बहादुर सरदार शाम सिंह ने, यानी कि अटारी वाले ने,
ਸਣੇ ਆਪਣੇ ਸੰਬੰਧੀਆਂ ਦੇ ਇਹਨਾਂ ਦਾ ਬੜੇ ਉਤਸ਼ਾਹ ਨਾਲ ਸਵਾਗਤ ਕੀਤਾ ਅਤੇ 101 ਮੋਹਰਾਂ ਅਤੇ 5 ਬੜੇ ਕੀਮਤੀ ਸਮਾਨ ਨਾਲ ਸਜੇ ਘੋੜੇ ਇਸ ਮਹਾਰਾਜਾ ਸਾਹਿਬ ਨੂੰ ਭੇਟ ਕੀਤੇ ਇਸ ਸਮੇਂ। ਸੋ ਸ਼ਹਿਜ਼ਾਦਾ ਖੜਗ ਸਿੰਘ ਇਹਨਾਂ ਨੂੰ 51 ਮੋਹਰਾਂ ਅਤੇ 1 ਘੋੜਾ ਦਿੱਤਾ ਗਿਆ। ਇਸੇ ਤਰ੍ਹਾਂ ਸ਼ਹਿਜ਼ਾਦਾ ਸ਼ੇਰ ਸਿੰਘ ਨੂੰ 41 ਮੋਹਰਾਂ ਅਤੇ 1 ਘੋੜਾ ਦਿੱਤਾ ਗਿਆ। ਇਹ ਤੋਂ ਛੁੱਟ ਸਾਰੇ ਵੱਡੇ ਵੱਡੇ ਪ੍ਰਾਹੁਣਿਆਂ ਨੂੰ ਕੁਝ ਨਾ ਕੁਝ ਭੇਟਾਂ ਮਿਲਣੀਆਂ ਦੀਆਂ ਦਿੱਤੀਆਂ ਗਈਆਂ। ਫਿਰ ਸਭ ਨੂੰ ਆਪੋ ਆਪਣੀ ਯੋਗ ਥਾਂ ਦੇ ਉੱਪਰ ਬਿਠਾਇਆ ਗਿਆ। ਮਿਲਣੀ ਦੀ ਰਸਮ ਪੂਰੀ ਹੋ ਜਾਣ ਪਿੱਛੋਂ ਮਹਾਰਾਜਾ ਰਣਜੀਤ ਸਿੰਘ ਅਤੇ ਸਰ ਹੈਨਰੀ ਫੇਨ ਸਣੇ ਸਾਰੇ ਜਾਂਝੀਆਂ ਦੇ ਨਿਵਾਸ ਅਸਥਾਨ ਵੱਲ ਕਹਿ ਲਈਏ ਵੀ ਚਾਲੇ ਇਹਨਾਂ ਨੇ ਪਾ ਦਿੱਤੇ, ਜਿੱਥੇ ਹਰ ਇੱਕ ਲਈ ਆਪਣੇ ਆਪਣੇ ਰੁਤਬੇ ਦੇ ਅਨੁਸਾਰ ਸਭ ਜ਼ਰੂਰੀ ਲੋੜੀਂਦੀਆਂ ਚੀਜ਼ਾਂ ਤਿਆਰ ਧਰੀਆਂ ਹੋਈਆਂ ਸਨ। ਨਿਵਾਸ ਅਸਥਾਨ ਦੇ ਸਾਹਮਣੇ ਆਤਿਸ਼ਬਾਜ਼ੀ ਚਲਾਈ ਗਈ ਅਤੇ ਬੜੀ ਭਾਰੀ ਦੀਪਮਾਲਾ ਕੀਤੀ ਗਈ। ਸਰ ਹੈਨਰੀ ਫੇਨ ਸਣੇ ਆਪਣੇ ਸਟਾਫ ਦੇ ਕਪਤਾਨ ਵੇਡ ਮਹਾਰਾਜਾ ਸਾਹਿਬ ਨਾਲ ਇੱਕ ਵੱਡੇ ਸ਼ਾਮਿਆਨੇ ਚਾਨਣੀ ਹੇਠ ਬਿਰਾਜਮਾਨ ਸਨ। ਇਸੇ ਤਰ੍ਹਾਂ ਨਾਲੋ ਨਾਲ ਹੋਰ ਸੈਂਕੜੇ ਸ਼ਾਮਿਆਨੇ ਰਾਜਿਆਂ ਅਤੇ ਸਰਦਾਰਾਂ ਨਾਲ ਭਰੇ ਪਏ ਸੀ। ਅਗਲੇ ਦਿਨ ਫਿਰ ਮਹਾਰਾਜਾ ਸਾਹਿਬ ਅਤੇ ਕਮਾਂਡਰ ਇਨ ਚੀਫ ਹਾਥੀਆਂ ਪਰ ਸਵਾਰ ਹੋ ਕੇ ਪਿੜ ਵੱਲ ਆ ਗਏ। ਹੈਨਰੀ ਫੇਨ ਅਤੇ ਕੰਵਰ ਨੌਨਿਹਾਲ ਸਿੰਘ ਸੋਨੇ ਦੀਆਂ ਕੁਰਸੀਆਂ ਦੇ ਉੱਪਰ ਮਹਾਰਾਜੇ ਦੇ ਖੱਬੇ ਅਤੇ ਸੱਜੇ ਬੈਠੇ ਹੋਏ ਸਨ। ਹੋਰ ਰਾਜੇ ਅਤੇ ਨਵਾਬ ਸਭ ਦਰਬਾਰ ਨੂੰ ਸੁਸ਼ੋਭਿਤ ਕਰ ਰਹੇ ਸਨ। ਇਸ ਸਮੇਂ ਪੰਜਾਬ ਦੇ ਹੁਨਰਕਾਰਾਂ ਨੇ ਆਪਣੇ ਕਰਤੱਬਾਂ ਦੇ ਕਮਾਲ ਪੂਰੀ ਤਰ੍ਹਾਂ ਦੱਸੇ। ਕਈ ਥਾਈਂ ਪੰਜਾਬ ਦੇ ਪ੍ਰਸਿੱਧ ਪਹਿਲਵਾਨਾਂ ਦੇ ਘੋਲ ਹੋਏ, ਫਿਰ ਹਾਥੀਆਂ ਦੀ ਲੜਾਈ ਹੋਈ, ਨੈਜਾਬਾਜ਼ੀ, ਸ਼ਮਸ਼ੇਰਜ਼ਨੀ ਇਹਨਾਂ ਦੇ ਕਰਤੱਬ ਹੋਏ। ਇਸ ਦਿਨ ਮਹਾਰਾਜਾ ਸਾਹਿਬ ਨੇ ਆਪਣੀ ਉਦਾਰ ਚਿੱਤੀ ਦਾ ਇਹ ਸਬੂਤ ਦਿੱਤਾ ਕਿ ਜਿਹਦਾ ਨਮੂਨਾ ਅੱਜ ਤੱਕ ਪੰਜਾਬ ਵਿੱਚ ਕਿਸੇ ਨੇ ਨਹੀਂ ਦੇਖਿਆ ਸੀ। ਸੋ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਕਿੰਨੇ ਲੱਖ ਦਰਸ਼ਕ ਦੇਸ਼ ਵਿੱਚੋਂ ਇੱਕ ਕਹਿ ਲਈਏ ਵੀ ਇਸ ਸੁਭਾਗੇ ਸਮੇਂ ਭਾਗ ਲੈਣ ਆਏ ਹੋਏ ਸਨ ਇਸ ਵਿਆਹ ਦੇ ਵਿੱਚ ਦੇਖਣ ਲਈ। ਸੋ ਕਈ ਆਸਾਂ ਧਾਰ ਕੇ ਆਏ ਹੋਏ ਸਨ ਕਿ ਮਹਾਰਾਜਾ ਖੁੱਲ੍ਹੇ ਸੁਭਾਅ ਦੇ ਅਨੁਸਾਰ ਇਸ ਸਮੇਂ ਮਾਇਆ ਦਾ ਮੀਂਹ ਵਸਾ ਕੇ ਸਭ ਨੂੰ ਨਿਹਾਲ ਕਰ ਦੂਗਾ। ਸੋ ਮਹਾਰਾਜੇ ਨੇ ਕਹਿੰਦੇ ਉਹਨਾਂ ਦੀਆਂ ਆਸਾਂ ਤੋਂ ਵੱਧ ਕੇ ਕੀਤਾ, ਮਤਲਬ ਕਿ ਕੋਈ ਉਹ ਨਹੀਂ ਛੱਡੀ, ਢਿੱਲ ਨਹੀਂ ਛੱਡੀ, ਇੰਨਾ ਰੁਪਈਆ ਵੰਡਿਆ, ਦਾਨ ਦਿੱਤਾ। ਦਾਨ ਦੇ ਵੰਡਣ ਦਾ ਪ੍ਰਬੰਧ ਜਿਹੜਾ ਉਹ ਇੱਦਾਂ ਕੀਤਾ ਗਿਆ ਸੀ ਕਿ ਬਹੁਤ ਸਾਰੀਆਂ ਫੌਜਾਂ ਇੱਕ ਖੁੱਲ੍ਹੇ ਮੈਦਾਨ 'ਚ ਜਿੱਥੇ ਹੁਣ ਅਟਾਰੀ ਦਾ ਰੇਲਵੇ ਸਟੇਸ਼ਨ ਹੈ ਉੱਥੇ ਲਿਜਾ ਕੇ ਇਹਨਾਂ ਨੂੰ ਇੱਕ ਕਿਲੇ ਦੀ ਸ਼ਕਲ ਦੇ ਵਿੱਚ ਚਾਰ ਬਾਹੀਆਂ ਕਤਾਰ ਵਿੱਚ ਖੜੀਆਂ ਕਰ ਦਿੱਤੀਆਂ। ਹਰ ਇੱਕ ਬਾਹੀ ਦੇ ਵਿੱਚ ਇੱਕ ਦਰਵਾਜ਼ਾ ਰੱਖਿਆ ਗਿਆ ਸੀ ਅਤੇ ਸਰਬੱਤ ਅਧਿਕਾਰੀਆਂ ਨੂੰ ਇੱਕ ਵਲਗਣ ਦੇ ਅੰਦਰ ਕਰ ਦਿੱਤਾ ਅਤੇ ਹੁਣ ਚਾਰਾਂ ਦਰਵਾਜ਼ਿਆਂ ਵੱਲੋਂ ਜੀਵ ਸਿਰ ਇੱਕ ਇੱਕ ਬੁਦਕੀ ਕਹਿ ਲਈਏ ਵੀ ਉਹਨਾਂ ਨੂੰ ਦਿੰਦੇ ਜਾਂਦੇ ਅਤੇ ਬਾਹਰ ਕੱਢਦੇ ਜਾਂਦੇ ਸਨ। ਇਸ ਪ੍ਰਬੰਧ ਦੇ ਕਾਰਨ ਕਈ ਲੱਖ ਆਦਮੀ ਸੌਖੇ ਹੀ ਕਹਿ ਲਈਏ ਵੀ ਨਿਭਾ ਦਿੱਤੇ ਗਏ। ਸੋ ਕਿਸੇ ਨੂੰ ਵੀ ਧੱਕਾ ਧੌੜੀ ਨਹੀਂ ਹੋਈ ਅਤੇ ਨਾ ਹੀ ਕੋਈ ਦਾਨ ਤੋਂ ਵਾਂਝਾ ਰਿਹਾ। ਇਹ ਸਮੇਂ ਇੱਕ ਬੜਾ ਵਿਚਿੱਤਰ ਦ੍ਰਿਸ਼ ਦੇਖਣ ਨੂੰ ਸਾਹਮਣੇ ਆਇਆ ਜਿਹਦੇ ਕਾਰਨ ਸ਼ੇਰੇ ਪੰਜਾਬ ਦੀ ਉਦਾਰ ਚਿੱਤੀ ਦਾ ਸਿੱਕਾ ਅੱਗੇ ਤੋਂ ਹਜ਼ਾਰ ਗੁਣਾ ਵੱਧ ਦਰਸ਼ਕਾਂ ਦੇ ਮਨਾਂ ਉੱਪਰ ਉੱਕਰ ਗਿਆ। ਉਹ ਇਹ ਸੀ ਕਿ ਇੱਕ ਭਿਖਾਰੀ ਇੱਕ ਵੱਡਾ ਸਾਰਾ ਬਲਟੋਹਾ ਸਿਰ 'ਤੇ ਚੁੱਕ ਕੇ ਮਹਾਰਾਜਾ ਸਾਹਿਬ ਦੇ ਸਾਹਮਣੇ ਆਇਆ ਅਤੇ ਕਹਿਣ ਲੱਗਾ, ਸਰਕਾਰ ਆਪ ਦੇ ਹੁਕਮ ਅਨੁਸਾਰ ਸਭ ਨੂੰ ਜੀਵ ਪ੍ਰਤੀ ਪੂਰਾ ਪੂਰਾ ਭਾਗ ਮਿਲ ਗਿਆ, ਪਰ ਮੇਰਾ ਚੁਕਾਵਾ ਅਜੇ ਤੱਕ ਨਹੀਂ ਹੋਇਆ। ਮਹਾਰਾਜਾ ਸਾਹਿਬ ਨੇ ਉਸੇ ਵੇਲੇ ਵੰਡ ਵਾਲੇ ਕਰਮਚਾਰੀਆਂ ਨੂੰ ਬੁਲਾਇਆ ਅਤੇ ਹੁਕਮ ਦਿੱਤਾ ਕਿ ਇਹਨੂੰ ਆਪ ਦੀ ਵੰਡ ਦੇ ਦੇਵੋ। ਜਦ ਕਾਰਦਾਰ ਉਹਨੂੰ ਉਹਦੀ ਨਿਯਤ ਵੰਡ ਦੇਣ ਲੱਗਿਆ ਤਾਂ ਉਹਨੇ ਆਖਿਆ ਕਿ ਸਰਕਾਰ ਨੇ ਜੀਵ ਪ੍ਰਤੀ ਦਾਨ ਸਭ ਨੂੰ ਬਖਸ਼ਿਆ ਏ, ਤਾਂ ਮੈਨੂੰ ਵੀ ਮੇਰੇ ਜੀਵ ਗਿਣ ਕੇ ਹੀ ਦਾਨ ਬਖਸ਼ਿਆ ਜਾਵੇ। ਮਹਾਰਾਜਾ ਸਾਹਿਬ ਨੇ ਉਸ ਤੋਂ ਪੁੱਛਿਆ ਕਿ ਤੇਰੇ ਜੀ ਹੋਰ ਕਿੰਨੇ ਆ ਤੇਰੇ ਪਰਿਵਾਰ ਦੇ। ਤਦ ਉਹਨੇ ਆਪਣੇ ਬਲਟੋਹੇ ਤੋਂ ਢੱਕਣ ਚੁੱਕਿਆ ਜੋ ਕਿ ਮੂੰਹ ਤੱਕ ਕੀੜੀਆਂ ਨਾਲ ਭਰਿਆ ਪਿਆ ਸੀ। ਇਹਨੂੰ ਵੇਖ ਕੇ ਸਾਰਾ ਦਰਬਾਰ ਅਸਚਰਜ ਹੋ ਗਿਆ, ਪਰ ਦਾਨੀ ਮਹਾਰਾਜਾ ਘਬਰਾਉਣ ਦੀ ਥਾਂ ਖਿੜਖਿੜਾ ਕੇ ਹੱਸਿਆ ਅਤੇ ਉਸ ਆਦਮੀ ਨੂੰ ਕਿਹਾ ਕਿ ਜੇ ਵੰਡ ਗਿਣ ਕੇ ਲੈਣੀ ਹੈ ਇਹਨਾਂ ਨੂੰ, ਤੂੰ ਗਿਣ ਕੇ ਦੱਸ ਵੀ ਕਿੰਨੇ ਆ ਕੀੜੀਆਂ ਨੂੰ, ਤੇਰੇ ਜੀ ਕਿੰਨੇ ਪਰਿਵਾਰ ਦੇ, ਅਤੇ ਜੇ ਮਿਣ ਕੇ ਲੈਣੀ ਹੈ ਤਾਂ ਬਲਟੋਹਾ ਤੇਰਾ ਮਾਇਆ ਨਾਲ ਜਿੰਨੀ ਆਉਂਦੀ ਭਰ ਲੈ। ਹਾਂਜੀ, ਸੋ ਇੱਦਾਂ ਫਿਰ ਉਹਨੇ ਕੀੜੀਆਂ ਤਾਂ ਉਦੋਂ ਕਿੱਥੇ ਗਿਣ ਹੋਣੀਆਂ ਸੀ, ਹੈ ਨਾ, ਤਾਂ ਉਹਨੇ ਪਿਛਲੀ ਗੱਲ ਮੰਨ ਲਈ ਅਤੇ ਮਹਾਰਾਜਾ ਸਾਹਿਬ ਨੇ ਖਿੜੇ ਮੱਥੇ ਹੱਸ ਕੇ ਇਹ ਉਹਦਾ ਬਲਟੋਹਾ ਜਿਹੜਾ ਮਾਇਆ ਨਾਲ ਭਰਤਾ। ਸੋ ਮਹਾਰਾਜੇ ਨੇ ਕਹਿੰਦੇ ਵੀ ਇੰਨੀਆਂ ਭਾਰੀ ਬਖਸ਼ਿਸ਼ਾਂ ਬਖਸ਼ ਕੇ ਉਸ ਗਰੀਬ ਦੀਆਂ ਪੀੜੀਆਂ ਦੇ ਵੀ ਧੋਣ ਧੋ ਸੁੱਟੇ, ਇੰਨਾ ਰੁਪਈਆ ਉਹ ਲੈ ਗਿਆ। ਸਰ ਹੈਨਰੀ ਫੇਨ ਇਸ ਨਜ਼ਾਰੇ ਨੂੰ ਦੇਖ ਕੇ ਬੜਾ ਖੁਸ਼ ਹੋਇਆ।
ਮੈਗ ਗ੍ਰੇਗਰ ਲਿਖਦਾ ਕਿ 12 ਲੱਖ ਤੋਂ ਵੱਧ ਰੁਪਈਆ ਉਸ ਦਿਨ ਵੰਡਿਆ ਗਿਆ ਸੀ। ਕਈ ਹੋਰਨਾਂ ਇਤਿਹਾਸਕਾਰਾਂ ਨੇ ਇਸ ਰਕਮ ਦੀ ਗਿਣਤੀ 22 ਲੱਖ ਦਿੱਤੀ ਹੈ। ਹਕੀਕਤ ਵਿੱਚ ਇਹ ਰਕਮ ਕਿਸੇ ਤਰ੍ਹਾਂ ਵੀ 20 ਲੱਖ ਤੋਂ ਘੱਟ ਨਹੀਂ ਸੀ। ਜਦ 20 ਲੱਖ ਰੁਪਈਆ ਕੇਵਲ ਦਾਨ ਵਿੱਚ ਵੰਡਿਆ ਗਿਆ ਤਾਂ ਇਹ ਤੋਂ ਸੌਖਾ ਹੀ ਅਨੁਮਾਨ ਕੀਤਾ ਜਾ ਸਕਦਾ ਕਿ ਵਿਆਹ 'ਤੇ ਮਹਾਰਾਜਾ ਸਾਹਿਬ ਦਾ ਕਿੰਨਾ ਕੁ ਖਰਚ ਆਇਆ ਹੋਣਾ। ਉਸ ਸਮੇਂ ਦੇ ਵਿੱਚ ਸਰਬੱਤ ਖਾਲਸਾ ਫੌਜ ਦੇ ਸਿਪਾਹੀ ਕੀ ਪੈਦਲ ਕੀ ਘੋੜ ਚੜ੍ਹੇ ਸਭ ਨੂੰ ਇੱਕ ਇੱਕ ਪੱਗ ਅਤੇ ਇੱਕ ਇੱਕ ਥਾਲ ਮਠਿਆਈ ਦਾ ਦਿੱਤਾ ਗਿਆ। ਇਹਨਾਂ ਦੇ ਸਰਦਾਰਾਂ ਨੂੰ ਬਹੁਮੁੱਲੇ ਸਿਰੋਪੇ ਦਿੱਤੇ ਗਏ। ਸਰਦਾਰ ਸ਼ਾਮ ਸਿੰਘ ਨੇ ਆਪਣੀ ਸਪੁੱਤਰੀ ਨੂੰ ਕਹਿ ਲਈਏ ਵੀ ਜੋ ਦਾਜ ਦਿੱਤਾ ਉਹ ਇਹ ਸੀ 11 ਹਾਥੀ, 100 ਘੋੜੇ, 100 ਊਂਠ, 101 ਗਊਆਂ, 101 ਲਵੇਰੀਆਂ ਮੱਝਾਂ, 500 ਕਸ਼ਮੀਰੀ ਛਾਲਾਂ ਅਤੇ ਬਹੁਤ ਵੱਡੀ ਰਕਮ ਦੇ ਮੁੱਲ ਦੇ ਜੋਹਰਾਤ। ਇਹਨਾਂ ਤੋਂ ਛੁੱਟ ਖੀਨ ਖਾਬ ਦੇ ਥਾਨ ਸੋਨੇ ਚਾਂਦੀ ਦੇ ਭਾਂਡਿਆਂ ਦੀ ਤਾਂ ਕੋਈ ਗਿਣਤੀ ਓ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ, ਸਰ ਹੈਨਰੀ ਫੇਨ ਅਤੇ ਸ਼ਹਿਜ਼ਾਦਾ ਖੜਕ ਸਿੰਘ ਅਤੇ ਸ਼ੇਰ ਸਿੰਘ ਨੂੰ ਬਹੁਮੁੱਲੀਆਂ ਸੌਗਾਤਾਂ ਮਿਲੀਆਂ। ਇਹ ਵਿਆਹ ਦੇ ਉੱਪਰ ਸਰਦਾਰ ਸ਼ਾਮ ਸਿੰਘ ਦਾ 15 ਲੱਖ ਰੁਪਈਆ ਖਰਚ ਹੋਇਆ ਸੀ। ਮੁੱਕਦੀ ਗੱਲ ਇਹ ਹੈ ਕਿ ਸ਼ਹਿਜ਼ਾਦਾ ਨੌ ਨਿਹਾਲ ਸਿੰਘ ਦਾ ਵਿਆਹ ਕੀ ਸੀ, ਮਾਨੋ ਸਾਰਾ ਪੰਜਾਬ ਨਿਹਾਲੋ ਨਿਹਾਲ ਹੋ ਗਿਆ ਅਤੇ ਇਹ ਘਟਨਾ ਪੰਜਾਬ ਦੇ ਇਤਿਹਾਸ ਦਾ ਕਦੇ ਨਾ ਭੁੱਲਣ ਵਾਲਾ ਭਾਗ ਬਣ ਗਈ। ਇਸ ਵਿਆਹ ਬਾਰੇ ਇਹ ਵੀ ਕਿਹਾ ਜਾਂਦਾ ਕਿ ਦੋਹਾਂ ਧਿਰਾਂ ਦੀ ਇੱਛਾ ਸੀ ਕਿ ਦਿਖਾਵਾ ਬਿਲਕੁਲ ਨਹੀਂ ਸੀ ਕਰਨਾ, ਪਰ ਸ਼ੇਰੇ ਪੰਜਾਬ ਦੇ ਪੋਤੇ ਦਾ ਵਿਆਹ ਚਾਹੇ ਉਹ ਕਿੰਨੀ ਵੀ ਸਾਦਗੀ ਨਾਲ ਕਿਉਂ ਨਾ ਕੀਤਾ ਜਾਂਦਾ, ਇਹ ਤੋਂ ਘੱਟ ਨਹੀਂ ਸੀ ਹੋ ਸਕਦਾ। ਸੋ ਇਹ ਸੀ ਅੱਜ ਦੀ ਵੀਡੀਓ 'ਤੇ ਸਿੱਖ ਇਤਿਹਾਸ ਦਾ ਸਭ ਤੋਂ ਮਹਿੰਗਾ ਵਿਆਹ। ਸੋ ਮਿਲਦੇ ਹਾਂ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦਿਓ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।